ਜ਼ਿਲ੍ਹਾ ਸੰਗਰੂਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਸੰਗਰੂਰ ਤੋਂ ਚੋਣ ਲੜ ਰਹੇ ਸਿਮਰਜੀਤ ਸਿੰਘ ਮਾਨ ਨੇ ਇੱਕ ਪ੍ਰੈਸ ਵਾਰਤਾ ਕਰ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਦੇ ਵੱਲੋਂ ਜਾਂਚ ਕਰ ਰਹੇ ਆਈਜੀ ਨੂੰ ਹਟਾਉਣ ਤੇ ਕੜੀ ਨਿੰਦਾ ਕੀਤੀ ਹੈ। ਦੱਸ ਦਈਏ ਕਿ ਉਹਨਾਂ ਨੇ ਇਸ ਦੌਰਾਨ ਬੀਜੇਪੀ ਦੇ ਮੈਨੀਫੈਸਟੋ ਤੇ ਅਤੇ ਰਾਹੁਲ ਗਾਂਧੀ ਤੇ ਵੱਡਾ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੈਸ਼ਨਲ ਸਿਕਿਉਰਿਟੀ ਦੇ ਡਰ ਤੋਂ ਆਪਣਾ DNA ਬਦਲ ਕੇ ਬ੍ਰਾਹਮਣ ਬਣ ਚੁੱਕੇ ਨੇ, ਜਦਕਿ ਉਹ ਇਟਾਲੀਅਨ ਮੇਮ ਦਾ ਬੱਚਾ ਹੈ ਜਿਸ ਵਿੱਚ 15% ਇਟਾਲੀਅਨ ਖੂਨ ਹੈ। ਉਹਨਾਂ ਨੇ ਕਿਹਾ ਕਿ ਸਾਰੇ ਨੇਤਾ ਪ੍ਰਕਾਸ਼ ਸਿੰਘ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਡਰ ਦੇ ਮਾਰੇ ਹਿੰਦੂ ਤੱਤਵ ਵਿੱਚ ਸ਼ਾਮਲ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਆਪਣਾ DNA ਬਦਲ ਕੇ ਆਪਣੇ ਆਪ ਨੂੰ ਬ੍ਰਾਹਮਣ ਕਹਿਣ ਲੱਗ ਪਏ ਨੇ। ਦੱਸ ਦਈਏ ਕਿ ਉਹਨਾਂ ਨੇ ਇਸ ਦੌਰਾਨ ਕਾਂਗਰਸ ਸਰਕਾਰ ਅਤੇ ਅਕਾਲੀ ਭਾਜਪਾ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਆਓ ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਸਾਧੇ ਗਏ ਵਿਰੋਧੀਆਂ ਤੇ ਨਿਸ਼ਾਨੇ। ਹੁਣ ਇੰਨਾ ਡਰੇ ਹੋਏ ਹੈ ਕਿ ਰਾਹੁਲ ਕਹਿੰਦਾ ਹੈ ਕਿ ਮੈਂ ਤਾਂ ਬ੍ਰਾਹਮਣ ਹਾਂ। ਹੁਣ ਦੇਖੋ, ਬ੍ਰਾਹਮਣ ਤਾਂ ਜੰਮਦਾ ਹੁੰਦਾ ਹੈ, ਇਹ ਬਾਅਦ ਦੇ ਵਿੱਚ ਬ੍ਰਾਹਮਣ ਨਹੀਂ ਬਣ ਸਕਦਾ। ਪਰ ਡਰ ਇੰਨਾ ਹੋ ਗਿਆ ਨੈਸ਼ਨਲ ਸਿਕਿਉਰਿਟੀ ਦਾ, ਉਹ ਵੀ ਡਰਿਆ ਪਿਆ। ਹੁਣ ਉਹ ਪਾਰਸੀ ਦਾ ਪੁੱਤ ਹੈ ਰਾਹੁਲ ਗਾਂਧੀ, ਇਟੈਲੀਅਨ ਮੇਮ ਦਾ ਬੱਚਾ ਹੈ, ਉਹਦੇ 'ਚ ਤਾਂ ਸਿਰਫ 25% ਬ੍ਰਾਹਮਣਾਂ ਦਾ ਹੋਊਗਾ ਇਹ ਖੂਨ, 75% ਪਾਰਸੀ ਅਤੇ ਇਟੈਲੀਅਨ ਹੈ, ਅਤੇ ਫਿਰ ਉਹ ਬ੍ਰਾਹਮਣ ਕਿਵੇਂ ਹੋ ਗਿਆ? ਹੁਣ ਡਰਦੇ ਮਾਰੇ ਸਾਰੇ, ਹੁਣ ਬਾਦਲ ਵੀ ਹਿੰਦੁੱਤਵਾ 'ਚ ਚਲੇ ਗਏ, ਕੈਪਟਨ ਸਾਹਿਬ ਵੀ ਚਲੇ ਗਏ, ਸਾਰੇ ਚਲੇ ਗਏ ਹਿੰਦੁੱਤਵਾ ਦੇ ਵਿੱਚ। ਹੁਣ ਰਾਹੁਲ ਗਾਂਧੀ ਨੇ ਆਪਣਾ ਜਿਹੜਾ DNA ਹੈ ਉਸ ਨੂੰ ਵੀ ਬਦਲ ਕੇ ਕਹਿੰਦਾ ਮੈਂ ਬ੍ਰਾਹਮਣ। ਹੁਣ ਮੇਰਾ ਮਤਲਬ ਹੈ ਕਿ ਇੱਕ ਕਹਾਵਤ ਹੈ, ਰਾਜ ਅਤੇ ਖੁਰਕ ਕਰਨ ਦਾ ਮਜ਼ਾ ਉਸ ਨੂੰ ਆਉਂਦਾ ਹੈ ਜਿਹੜਾ ਰਾਜ ਕਰਦਾ ਹੋਵੇ ਅਤੇ ਜਿਹੜਾ ਖੁਰਕ ਕਰਦਾ ਹੋਵੇ। ਹੁਣ ਜੇ ਢੀਂਡਸੇ ਦਾ ਬੱਚਾ ਰਾਜ ਕਰਨਾ ਚਾਹੁੰਦਾ ਹੈ, ਆਪਣੇ ਬਾਪ ਦੀ ਨਹੀਂ ਮੰਨਦਾ, ਔਰੰਗਜ਼ੇਬ ਨੇ ਵੀ ਨਹੀਂ ਸੀ ਮੰਨੀ, ਉਹਨੇ ਵੀ ਆਪਣਾ ਬਾਪ ਅੰਦਰ ਦੇ ਤਾ ਸੀ ਬਾਦਸ਼ਾਹ ਸ਼ਾਹਜਹਾਂ। ਹੁਣ ਅਸੀਂ ਕੀ ਕਰ ਸਕਦੇ ਹਾਂ? ਇਹ ਸਿਆਸਤ ਹੀ ਇਹੋ ਜਿਹੀ ਹੈ, ਮਜ਼ਾ ਆਉਂਦਾ ਰਾਜ ਦਾ। ਬਿਊਰੋ ਰਿਪੋਰਟ ਦਾ, TVNRI।